ਨਾ ਕੱਟ ਬਸ ਕਰ ਤੇਰਾ ਘਰ ਆਇਆ ਖਲੋਤਾ ਤੇ ਐਕਟਿੰਗ ਕਰਨਾ ਸ਼ੁਰੂ ਕਰ ਦੇ ਲੰਗੜੀ ਹੋ ਜਾ ਤੇਰੇ ਸਾਈਂ ਨੇ ਵੇਖ ਲੈਣਾ ਤੇ ਨਵਾਂ ਕੱਟਾ ਖੋਲ ਜਾਣਾ ਈ ਉਹ ਕੱਟਾ ਨਹੀਂ ਮੈਂ ਖੁੱਲਾਂ ਦੇ ਰਹੀ ਆ ਲੰਗੜੀ ਮੈਂ ਹੋ ਜਾਂਦੀ ਆ ਤੇ ਤੂੰ ਇਸ ਸਿਰ ਨੂੰ ਪੱਟਾ ਬਾਣ ਕੇ ਤੇ ਘਰੇ ਵੜੀ ਪਈ ਸ਼ੌਕੀ ਨੂੰ ਸ਼ੱਕ ਨਾ ਹੋ ਜਾਵੇ ਜਦੋਂ ਮੈਂ ਘਰ ਪਹੁੰਚੀ ਨਾ ਤੇ ਬੂਹੇ ਦੇ ਵਿੱਚ ਵੜਦੇ ਮੈਂ ਪੱਟਾ ਬਾਣ ਲੈਣਾ ਤੂੰ ਮੇਰੀ ਫਿਕਰ ਨਾ ਕਰ ਠੇਕ ਗੱਲ ਈ ਜਦੋਂ ਤੇ ਮਾਈ ਸਾਬਰਾ ਨੇ ਮਸ਼ਵਰਾ ਦਿੱਤਾ ਇਹ ਨਾ ਜ਼ਿੰਦਗੀ ਸਕੂਨ ਤੇ ਆ ਗਈ ਨਹੀਂ ਤਾਂ ਪਹਿਲਾਂ ਤਿੰਨ ਟਾਈਮ ਮੰਗਾ ਤੇ ਬੰਦਾ ਆ ਟੁੱਕਰ ਪਕਾਉਣ ਵਾਸਤੇ ਕੱਪੜੇ ਇਸਤਰੀ ਕਰੋ ਕੱਪੜੇ ਧੋਵੋ ਭਾਂਡੇ ਧੋਵੋ ਕੰਮ ਕਾਰ ਕਰਕੇ ਬੰਦਾ ਵੈਸੇ ਹੀ ਥੱਕ ਜਾਂਦਾ ਆ ਹੁਣ ਤਾਂ ਨਹੀਂ ਨਾ ਥੱਕਦੀ ਹੁਣ ਮੈਂ ਨਹੀਂ ਥੱਕਦੀ ਹੁਣ ਤਾਂ ਮੰਜੀਆਂ ਥੱਕ ਜਾਂਦੀਆਂ ਨੇ ਕਿ ਤਾਂ ਮੰਜੀਆਂ ਦਸਤੀਆਂ ਰਾਂਦੀਆਂ ਨੇ ਸੁਕਰੀ ਕਿਹੜੇ ਟਾਈਮ ਆਣ ਕੇ ਸਾਡੇ ਤੇ ਭਵਣਾ ਹੈ ਹਲੇ ਮੰਜੀਆਂ ਨੂੰ ਹੋਰ ਥੱਕਣ ਦੇ ਤੂੰ ਹੁਣ ਘਰੇ ਜਾ ਤੇ ਮੈਂ ਵੀ ਘਰੇ ਜਾਣੀ ਆ ਹਾਂ ਬਸ ਠੀਕ ਹੈ ਪੱਟਾ ਬੰਨ ਲੈ ਵੀ ਠੀਕ ਬੰਨ ਲੈ ਹਾਲੇ ਓਏ ਅੱਲਾ ਮੇਰੇ ਲੱਤ ਗਈ ਲੱਗਦਾ ਕੱਪੜੇ ਧੋਣ ਵਾਲੀ ਮਸ਼ੀਨ ਲੈ ਕੇ ਆਵਣੀ ਪਊਗੀ ਜਦੋਂ ਤੇ ਘਰ ਦੇ ਕੰਮ ਕਰਨ ਲੱਗਿਆ ਹੁਣ ਅਹਿਸਾਸ ਹੋਇਆ ਘਰ ਦੇ ਵਿੱਚ ਕਿਹੜੀ ਕਿਹੜੀ ਸ਼ਾਇਦ ਦੀ ਲੋੜ ਓਏ ਆਲੀ ਓਏ ਮਾਰ ਗਈ ਮੈਂ ਤਾਂ ਬਹਿ ਜਾ ਇੱਥੇ ਸਾਹ ਕੱਢ ਲਾ ਓਏ ਮੈਂ ਕਿਵੇਂ ਬਵਾਂ ਇੱਥੇ ਤਾਂ ਕੋਈ ਹੱਟੇ ਕੋਈ ਨਹੀਂ ਪਈ ਆਈ ਲਾ ਐ ਸੇਟ ਤੇ ਬਹਿ ਜਾ ਓਏ ਮੁਥਾ ਜੋ ਗਈ ਮੇਰੇ ਸਾਈਂ ਵਿਚਾਰੇ ਨੂੰ ਕੰਮ ਕਰਨੇ ਪੈ ਗਏ ਚਲੋ ਕੋਈ ਗੱਲ ਨਹੀਂ ਕਿਤਨੇ ਦਿਨ ਤੂੰ ਬਿਮਾਰ ਹੈ ਮੈਂ ਘਰ ਦੇ ਕੰਮ ਕਰ ਲੈਸਾਂ ਕਿਹੜੀ ਗੱਲ ਹੈ ਕਿਵੇਂ ਗੱਲ ਹੈ ਹੁਣ ਤੂੰ ਬੜਾ ਪਿਆਰ ਜਤਾਨਾ ਤਾਂ ਪਹਿਲਾਂ ਤਾਂ ਮੈਨੂੰ ਨੀਰਾ ਕੁੱਟਣਾ ਆਈ ਹੈ ਉਹ ਕੁੱਟਦਾ ਤੇਰੀ ਜ਼ਬਾਨ ਦੀ ਵਜ੍ਹਾ ਤੋਂ ਤੈਨੂੰ ਹੱਸੂ ਤੇ ਹੁਣ ਖਿਦਮਤ ਇਸ ਵਾਸਤੇ ਤੇਰੀ ਕਰਦਾ ਪਿਆ ਕਿ ਤੈਨੂੰ ਸੱਟ ਲੱਗ ਗਈ ਹੈ ਬਸ ਕਿਸਮਤ ਦੀ ਗੱਲ ਹੈ ਅੱਲਾ ਤਾਲਾ ਮੇਰੀ ਖਿਦਮਤ ਕੀਤੀ ਤਾਂ ਤੈਨੂੰ ਅਜਰ ਜ਼ਰੂਰ ਦੇਸੀ ਕੋਈ ਨਹੀਂ ਮੈਨੂੰ ਤਾਂ ਨਹੀਂ ਲੱਗਦਾ ਮੈਨੂੰ ਇਸ ਕੰਮ ਦਾ ਕੋਈ ਅਜਰ ਦੇਸੀ ਉਲਟਾ ਪਿੰਡ ਵਾਲੇ ਜਿਹੜਾ ਲੱਗਦਾ ਟੱਪਦਾ ਮੈਨੂੰ ਲਾਨਤ ਪਾ ਕੇ ਜਾਂਦਾ ਰਣ ਮੁਰੀਦ ਬਣਿਆ ਬੈਠਾ ਉਹ ਨਾ ਬੇਵਕੂਫਾਂ ਨੂੰ ਕਿਹੜਾ ਪਤਾ ਹੈਗਾ ਤੂੰ ਉਹਨਾਂ ਨੂੰ ਦੱਸਿਆ ਹੀ ਹੈ ਮੇਰੇ ਸਵਾਣੀ ਲੱਤ ਤੂੰ ਮਥਾ ਜੋਗੀ ਤਾਂ ਮੈਨੂੰ ਇਹ ਕੰਮ ਕਰਨੇ ਪਿਆ ਨਹੀਂ ਤੇ ਮੇਰੀ ਸਵਾਣੀ ਘਰ ਸਾਰਾ ਸੰਭਾਲੀ ਬੈਠੀ ਆਈ ਚਲੋ ਜਿਹੜੇ ਅੰਦਰ ਕੱਪੜੇ ਪੈਣ ਸਾਰੇ ਉਹ ਮੈਂ ਹੁਣੇ ਧੋ ਲੈਣਾ ਦੋ ਮੇਰੇ ਘੰਟੇ ਲੱਗ ਜਾਣ ਜਾਂ ਚਾਰ ਲੱਗ ਜਾਣ ਤੇ ਤੂੰ ਇਵੇਂ ਲੰਗਾਂਦੀ ਲੱਗੀ ਜਾ ਚੁੱਲ੍ਹੇ ਦੇ ਉੱਤੇ ਮੇਰੇ ਵਾਸਤੇ ਚਾਹ ਦਾ ਇੱਕ ਕੱਪ ਬਣਾ ਚਾ ਓਏ ਰਮਜੀ ਮੇਰੇ ਕੋਲ ਚਾਹ ਬਣਦੀ ਹੁੰਦੀ ਨਾ ਤੇ ਮੈਂ ਸਵੇਰ ਤੈਨੂੰ ਚਾਹ ਬਣਾ ਕੇ ਦੇ ਦੇਵਾਂ ਹਈ ਮੈਨੂੰ ਪਤਾ ਹੈ ਮੇਰਾ ਸਾਈ ਦੰਮੀ ਦਾ ਬੁੱਕਾ ਲੱਗਾ ਖਲੋਤੇ ਹੈਗਾ ਇੰਨਾ ਕੰਮ ਕੀਤੀ ਖਲੋਤੇ ਹੈਗਾ ਆ ਕੱਪੜੇ ਧੋ ਕੇ ਨਾ ਮੇਰੀ ਜਾਨ ਨੇ ਚਾਹ ਬਣਾ ਕੇ ਤੇ ਮੈਨੂੰ ਦੇਵੀ ਚਾਹ ਮੈਂ ਗੋਲੀਆਂ ਵੀ ਲੈਣੀਆਂ ਨੇ ਦੋ ਦੋ ਪੱਤੀ ਬਣਾਵੀਂ ਮੇਰੇ ਵਾਸਤੇ ਲੱਖ ਲਾਣਾ ਤੇ ਵੀ ਤੇਰੇ ਤੇ ਉਹ ਮੈਂ ਤੈਨੂੰ ਆਖੀ ਜਾਣਾ ਚਾਹ ਪਕਾ ਦੇ ਤੂੰ ਉਲਟਾ ਚਾਹ ਮੇਰੇ ਤੇ ਪਾਈ ਜਾਂਦੀ ਹੈ ਰਮਜੀ ਮੈਂ ਪਾਗਲ ਕੋਈ ਨਹੀਂ ਹੋਈ ਆ ਮੈਂ ਸਾਰੀ ਤੇਰੀ ਗੱਲ ਨੂੰ ਸਮਝਦੀ ਖਲੋਤੀ ਹੈਗੀ ਆ ਜਾਂ ਧੁੱਪ ਤੇ ਬਾਨੀ ਆ ਜਾਂ ਆਗ ਤੇ ਬਾਨੀ ਆ ਤੇ ਚੱਕਰ ਖਾਨੀ ਹੈਗੀ ਉਹਨੇ ਚੱਕਰ ਖਾਂਦੀ ਖਾਂਦੀ ਆ ਕੇ ਡਿੱਗੀ ਪਿਆਵਾਂ ਅੱਗੇ ਲੱਤ ਮਤਾਜ ਹੋਈ ਬੈਠੀ ਆ ਤੇ ਫਿਰ ਬਾਵਾਂ ਤੂੰ ਨਾ ਹੋ ਜਾਵਾਂ ਉਹ ਨਾ ਹੋਵੇ ਤੂੰ ਚੁੱਲ੍ਹੇ ਦੇ ਵਿੱਚ ਮੂੰਹ ਪਰਨੇ ਜਾ ਪਵੇਂ ਤੇ ਮੈਂ ਤੇਰੇ ਤੂੰ ਮਤਾਜ ਹੋ ਬਵਾਂ ਹਾਂ ਰਮਜੀ ਠੀਕ ਹੈ ਮੈਂ ਅੰਦਰ ਜਾਨੀ ਆ ਧੁੱਪ ਲੱਗੀ ਜਾਂਦੀ ਮੇਰੇ ਸਿਰ ਨੂੰ ਪੀੜ ਚੜੀ ਖਲੋਤੀ ਹੈ ਅੰਦਰ ਜਾ ਕੇ ਕੂਲਰ ਚਲਾ ਕੇ ਬਵੀਂ ਹਾਂ ਹਾਂ ਚਲਾ ਲੈਨੀ ਆ ਹੁੰਦਾ ਪਾਣੀ ਵੀ ਛੱਡ ਲਵੀਂ ਹਾਂ ਛੱਡ ਲਈ ਸੀ ਅਗਰ ਮੇਰੇ ਕੋਲ ਛੱਡਿਆ ਗਿਆ ਤਾਂ ਉਹਦਾ ਪਾਣੀ ਨਹੀਂ ਤਾਂ ਆ ਮੈਂ ਦਰਵਾਜ਼ ਦੇਸਾਂ ਤੇ ਉਹ ਕੂਲਰ ਦੇ ਚਲਾ ਕੇ ਮੈਂ ਦੇਵੀ ਚਾ ਬੱਲੇ ਆ ਤੇਰੇ ਉਂਗਲ ਨਾਲ ਬਟਨ ਨਾਲ ਛੱਡ ਨਹੀਂ ਸਕਦੀ ਪਾਣੀ ਬਟਨ ਹੀ ਤਾਂ ਮੰਡਣਾ ਪੀਰ ਲਾਤ ਨੂੰ ਐਸੋ ਤੇ ਬਟਨ ਉਂਗਲ ਨਾਲ ਨਹੀਂ ਛੱਡ ਸਕਦੀ ਪਈ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਪਈ ਮਰ ਗਈ ਕੁੱਕੀ ਓਏ ਲਾ ਤੂੰ ਪੇ ਗੱਡੀ ਖਲਾਰੀ ਹੋਈ ਸੂ ਓਏ ਲਾ ਜੀ ਓਏ ਲਾ तकड़ी मेनू थोड़ा जिहा जहर लिया दे तकलीफ तू तो मैं जान छुट्टे मेरी तू परेशान ना हो मैं तेन डॉक्टर मैंने ला जा सा मेनू बहुत बुरा लगता है जो आप काम कर दे जे ओ कोई नहीं बंदा होंदा के वास्ते जी ओ बाहर दे काम करन वास्ते होंदे अल्लाह तन्नू जल्दी तंदुरुस्ती देसी तू ठीक हो जासी मैं तो आप काम करसी दुआ करो बस ओनु ठा भी लाओ मेनू ओथे पाओ देखो मेरे हाथ पैर किवें कंबी जांदे ने ठीक बैठ आ जा तू ठीक ओ तक सही हो दिया ते बाहर एक तरह तो बड़ा बस बस ਕਿਹੜੇ ਕਿਹੜੇ ਕੰਮ ਕੀਤੇ ਨਹੀਂ ਕਰਦੇ ਉਹ ਸ਼ਰੂ ਕਲੇਜੀ ਲਿਆਂਦੀ ਏ ਸਾਲਾਂ ਸੋਹਣਾ ਜਿਹਾ ਬਣਾ ਕੇ ਰੱਖ ਦਿੱਤਾ ਹੈ ਉਸ ਤੋਂ ਬਾਅਦ ਦੁੱਧ ਕਾੜ ਕੇ ਰੱਖ ਦਿੱਤਾ ਹੈ ਆਟਾ ਗੁੰਨਾ ਪਿਆ ਤੰਦੂਰੀ ਬਾਲੀ ਹੈ ਰੋਟੀਆਂ ਲਾਵਣ ਰਹਿ ਗਈਆਂ ਓਏ ਤੇ ਫਿਰ ਛੇਤੀ ਰੋਟੀ ਲਾ ਮੇਰੇ ਤੇ ਕਲੇਜੇ ਨੂੰ ਹੋਲ ਪੈਂਦੇ ਪਏ ਨੇ ਭੁੱਖ ਨਾਲ ਮੈਨੂੰ ਤੇ ਚੱਕਰ ਆਉਂਦੇ ਪਏ ਨੇ ਬਾਹਰ ਗਈ ਸੀ ਥੋੜੇ ਜਿਹੇ ਪੱਠੇ ਖਾ ਲੈਣੇ ਸੀ ਕੁੱਕੀ ਬਕਵਾਸ ਨਾ ਕਰਿਆ ਕਰ ਜਲਦੀ ਨਾਲ ਰੋਟੀ ਲਾ ਓ ਲਾ ਦੇ ਨਾ ਰੋਟੀ ਅੰਦਰ ਜਾ ਕੇ ਆਟਾ ਚਾਹ ਲਿਆ ਮੈਂ ਰੋਟੀ ਲਾ ਦੇਵਾਂ ਬਹੁਤ ਅੱਛੇ ਆਟਾ ਚਾਹ ਲਿਆ ਮੈਂ ਇੱਥੋਂ ਤੱਕ ਆਈ ਹਾਂ ਤੇ ਬੇਟੇ ਇੱਕ ਪਈ
ਨਹੀਂ ਹੈ ਜੇ ਮੈਂ ਆਟਾ ਚੁੱਕ ਕੇ ਲਿਆਵਾਂਗੀ ਤੇ ਮੇਰਾ ਕੀ ਹਾਲ ਹੋਏਗਾ ਆਟਾ ਵੀ ਪੋਏ ਤੇ ਜਾ ਪਏ ਚਲੋ ਮੈਂ ਆਪ ਲਿਆ ਕੇ ਤਲਾ ਦੇਣਾ ਰੋਟ ਜਲਦੀ ਜਾ ਵਾ ਵਾ ਬਾਜੀ ਸਾਬਰਾ ਕੀ ਤੇਰਾ ਮਸ਼ਵਰਾ ਸੀ ਮੈਨੂੰ ਤੇ ਪਤਾ ਹੀ ਨਹੀਂ ਸੀਗਾ ਕਿ ਇਹ ਸੁੱਖ ਇੰਨਾ ਸੁੱਖ ਮਿਲਦਾ ਹੈ ਬੰਦੇ ਨੂੰ ਇਹੋ ਜਿਹੇ ਬਹਾਨੇ ਲਾਵੋ ਤੇ गुस्सा ना करो जेड़ा काम मैनू आंदे ने मैं कर लैना पट्ठे चलो मैं बाद कुतर ले बाजी तू लड़ पैने अन्ना आखे बाजी मेरी बाबी आखे नहीं तेरी बाबी सुन के दोवां तू तंग पै गई बाबी सुन के दोवां तू तंग पै गई मेरे देरां दी ओ जंग पै गई मेरे देरां दी मेरे देरां दी ओ जंग पै गई मेरे देर बाबी तू लड़ मैं मर गई ओ मेरी बां गई चलो ठीक है जनाब जी मैं आर्डर होकर बवाम रहने जाके लैट्रीन साफ कर लेने मैं बुतना इंज करो लैट्रीन दो के ना मैं टुकर पका दे मैं बड़ी भूख लगी खलोती है मिनट मार ला मैं लैट्रीन धोवन जांदा पिया हत्था धोवन तो बगैर टुकर पका छड्डा वे कड़मे आ तीन बार याद दो के ना तो कलमा पढ़ के फिर आटे नु हाथ लावी ओहो मैनू भी पता मैं हाथ धो के आटे नु हाथ लावना मैं को चबल नहीं बे में हाथ आटे च पा देसा ते भाजी की पकाई आई भाजी आज मिर्चा तिड़काईयां केड़ियां सावियां अच्छा बोल जा या बच्चा अंडा अंडा पा ले मैं आ कलिया मिर्चा क्यों तड़कियां नी ओ अंडा बीच में ता नहीं पाया तैनू गर्मी हो जांदी बीच बस सर ठोके ना साड़ियां तो नहीं नहीं मिर्चा ना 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 तू खा से ना ते आज अंगली टोक के खा जा से चलो ठीक है हां मैं जाना लैट्रीन साहब आ जल्दी जा मैं अंदर बाननी आ छेती आवी आ लो मैं मर गई हां एडी बेवकूफ रान ने मोटर जल्दी छाड़ दीती सो ओ इतनी बिजली मांगी होई खाली मेनू तकलीफ है मेरा मजाक बनाना है तू मैं हैरान सजो बल्कि सुजो सुजो रमजी मेरी गल सुन गोलियां खा खा के ना मेरा मेदा हीट फदी खलोते हैगा मेरे मेदे ते अग बलदी पई है इंज कम कर फ्रिज दे विच दुध भी पियाई सेवन अप दी बोतल भी पई है ते बर्फ कढ के ना ते सोहना बड़ा दुध छोटा बना के लै ते दुध विच पानी ना पावी बर्फ ते पानी आली होंदी ओ खुर जासी विच आपे ही जे तेरे मेदे च इन्नी अग लगी खोती मैं दो रोटियां ना उत्ते सेक लवां एवें मुंह ना मारी जा जेड़ा काम मैं तेनू आखदी पई हां ओ जाके कर मेरी गल ते तेनू बस वाछ ही लगदी है हैं जेड़ी भी मैं गल कर दूं बस जेड़ी मर्जी सियाणी कर देवां हां सियाणी कर देवां हुंदी आ हैं की हाल है ठीक है आ थोड़ा जे सालन दियो मेरी सवानी रोटी खाओ लो कर लो गल तू अगली नाल पिछली बधाई खोता
अल्लाह दे बंदे मेरी सवानी बीमार पई हुई है मंजी दूध ते ते मैं आंडा दे रात बनाना मैनू आंडा सिर्फ बनावन दे वाल हुंदा है आंडा बना के मैं रोटी खादी इनू भी खवाई है सुबह दोपहर शाम आंडा ही चल रहा है बड़े आंडा तो मैं भी बनाया मेरी सवानी खांदी नहीं पई मैं क्या इन्हें क्या आलू शालू बनाया हुआ क्यों तेरी सवानी भी बीमार हुई पई बड़े ओ शो दिन पता नहीं की मसला हो गया वो भी बीमार है वो आंदी मेरे पूरे जी समय दर्द आ रहा है अल्लाह जाने को ऐसी वबा चली खोती है सारे पिंड दी औरतां बीमार होईयां खलोतियां आ मैं वेख्या थोड़ी देर पहले कुकी भी बोतल चाहिल जांदा आज सवानी नु लाऊआ ओंदी सवानी बीमार है साफ जहर है चलो ठीक है मैं मुड़ जाना हूं शौकी भरा सनम नु तो मेरे ले गल्ली चंगा गल सा जे ओंदे कोल आवे ही गया था हां ओनु आखी च आवाज आस ਤੇ ਸਵਾਣੀਆਂ ਸਵਾਣੀਆਂ ਕੋ ਜਦ ਜਾਂਦੀਆਂ ਹਨ ਨਾ ਉਦੋਂ ਥੋੜੀਆਂ ਜੀ ਠੀਕ ਤੇ ਹੋ ਜਾਂਦੀਆਂ ਉਹ ਨਹੀਂ ਠੀਕ ਹੁੰਦੀਆਂ ਕੋਈ ਆਪਸ ਦੁੱਖ ਸੁੱਖ ਵੀ ਹੁੰਦੇ ਨਾ ਬੁੱਢੀ ਇਹ ਤੇ ਡਾਕਟਰ ਨਹੀਂ ਇਹ ਤੇ ਕਸਾਈਆਂ ਦਾ ਮੁੰਡਾ ਤੇ ਮੈਂ ਨਹੀਂ ਇਹਦੇ ਕੋਲੋਂ ਬੋਤਲ ਲਵਾਣੀ ਆ ਕੁਛ ਨਹੀਂ ਹੁੰਦਾ ਲਾ ਲੈਂਦਾ ਬੋਤਲ ਲਵਾਗਾ ਬੋਤਲ ਨਹੀਂ ਮੈਂ ਨਹੀਂ ਲਵਾਉਂਦੀ ਬੋਤਲ ਮੈਨੂੰ ਇੰਜ ਭਰਨਾ ਮਨਜ਼ੂਰ ਹੈ ਪਰ ਮੈਂ ਇਹਦੇ ਕੋਲੋਂ ਬੋਤਲ ਨਹੀਂ ਲਵਾਣੀ ਉਹ ਤੂੰ ਠੀਕ ਕਿਵੇਂ ਹੋ ਗਈ ਮੈਨੂੰ ਨਹੀਂ ਜੀ ਪਤਾ ਹੈਗਾ ਕੋਈ ਡਾਕਟਰ ਸੱਦ ਕੇ ਲਿਆਓ ਹੈ ਇਹ ਤਾਂ ਚੰਗਾ ਭਲਾ ਅੱਡਾ ਖੱਡਾ ਖੇਡੀ ਜਾਂਦੀ ਮੈਨੂੰ ਆਂਦੀ ਮੈਂ ਬਿਮਾਰ ਆ ਮੈਂ ਤਾਂ ਐਵੇਂ ਬਵਾਲ ਤੇ ਗਤੇ ਹੋਇਆ ਇਸੂ ਉਹ ਮੇਰੇ ਵਾਸਤੇ ਵੀ ਕੋਈ ਥੋੜਾ ਜਿਹਾ ਛੱਡ ਦੇ ਵੀ ਅੰਦਰ ਪੀ ਕੇ ਨਹੀਂ ਆਇਆ ਅੰਦਰ ਪੀ ਕੇ ਕਿਦੋਂ ਆਇਆ ਉਹ ਤਰਾਇ ਪਾ ਦੁੱਧ ਦਾ ਜਿੰਦੇ ਵਿੱਚ ਮੈਂ ਬੋਤਲ ਪਾਈ ਥੋੜੀ ਜੀ ਬਰਫ਼ ਪਾਈ ਤੇ ਤੈਨੂੰ ਲਿਆ ਕੇ ਦੇ ਦਿੱਤਾ ਮੈਂ ਤੇ ਇਹ ਸਮਝਦੀ ਰਹੀ ਆ ਜਦੋਂ ਤੂੰ ਅੰਦਰ ਬਣਾਉਂਦਾ ਪਈਆਂ ਕੀ ਸ਼ਤ ਪੀ ਕੇ ਆਇਆ ਬੈਠੇਗਾ ਪਹਿਲਾਂ ਮੈਨੇ ਇਹ ਗੱਲ ਕਰੀ ਮੈਂ ਬਚਾ ਦੇਵਾਂ ਯੋਂ ਤਾਂ ਰਹਿ ਦੋ ਘੁੱਟ ਗਏ ਨੇ ਮੈਂ ਤੇਰੇ ਰੰਗਾ ਨਹੀਂ ਆ ਵੀ ਗੋਸ਼ਤ ਪਕੈਂਦੀ ਆ ਦਿਖਾ ਜਾਂਦੀ ਹਾਂ ਦਿਖਾ ਜਾਂਦੀ ਰਮਜ਼ੀਆ ਹਾਂ ਉਹ ਰਸੈਡ ਤੇ ਉਹ ਮੇਰੀ ਗੱਲ ਸੁਣ ਆ ਸਾਰਾ ਪੀ ਜਾਸੀ ਪੀਵਾਂ ਦੇ ਉਸ ਕੁਛ ਨਹੀਂ ਹੁੰਦਾ ਆ ਜਾ ਉਹ ਅੱਲਾ ਦੇ ਬੰਦਿਆ ਮੈਂ ਜੀ ਤੈਨੂੰ ਆਖਿਆ ਕਿ ਮੇਰੇ ਕੋਲ ਆਂਡਾ ਕੋਈ ਨਹੀਂ ਤੂੰ ਪਲੇਟ ਚਾ ਕੇ ਮੁੱਲ ਲਗਾ ਆਇਆ ਮਗੇ ਆਂਡਾ ਨਹੀਂ ਲੈਣ ਆਇਆ ਮੈਂ ਤੈਨੂੰ ਇੱਕ ਗੱਲ ਦੱਸਣ ਆਇਆ ਜਿਹੜੀਆਂ ਆਪਣੀਆਂ ਸਵਾਨੀਆਂ ਹਨ ਨਾ ਉਹ ਸਿਰਫ ਆਪਾਂ ਨੂੰ ਐਵੇਂ ਚੱਕਰ ਚ ਪਾਈ ਬੰਦਿਆ ਨੇ ਭਈ ਅਸੀਂ ਬਿਮਾਰ ਆ ਬਿਮਾਰ ਆ ਇਹ ਬਿਮਾਰ ਸ਼ਿਮਾਰ ਕੋਈ ਨਹੀਂ ਆ ਜੇਸਲ ਮੈਂ ਤੇਰੇ ਲਈ ਆਇਆ ਨਾ ਆਂਡਾ ਲਵਣ ਜਿਹੜੀ ਮੇਰੀ ਸਵਾਨੀ ਹੈ ਉਹ ਮੇਰੇ ਮਗਰੂ ਲਕੀਰਾ ਬਣਾ ਕੇ ਨਾ ਤੇ ਵਿੱਚ ਅੱਡਾ ਖੱਡਾ ਖੇਡਦੀ ਪਿਆ ਚੰਗੀ ਭਲੀ ਹਾਂ ਉਸ ਰੱਬ ਚੱਪ ਹਾਂ ਹਾਂ ਉਹ ਹਾਂ ਇਹਦਾ ਮਤਲਬ ਇਹ ਹੈ ਕਿ ਮਕਰ ਕੁੱਟੀ ਖਲੋਤੀ ਹਨ ਤੇ ਤੇਰੇ ਵਾਲੀ ਸਵਾਣੀ ਮੇਰੇ ਵਾਲੀ ਸਵਾਣੀ ਭੂਤੜੇ ਦੀ ਸਵਾਣੀ ਤੇ ਕੁੱਕੀ ਦੀ ਸਵਾਣੀ ਇਹ ਚਾਰੇ ਦੀ ਚਾਰੇ ਸਹੇਲੀਆਂ ਤੇ ਚਾਰੇ ਬਿਮਾਰ ਹੋਈਆਂ ਪਈਆਂ ਤੇ ਅਸੀਂ ਘਰ ਦੇ ਕੰਮ ਕਰ ਕਰਕੇ ਥੱਕੇ ਪਏ ਆਂ ਹੁਣ ਆਪਾਂ ਘਰ ਦੇ ਕੰਮ ਨਾ ਕਰੀਏ ਇਹਨਾਂ ਨੂੰ ਕਿਸੇ ਉਪੱਠੀ ਮਤ ਲਾਈਏ ਹੁਣ ਆਪਾਂ ਇਹਨਾਂ ਨੂੰ ਸਿੱਧੇ ਰਾਹ ਤੇ ਲਾਵੀਏ ਹਾਂ ਇਹਨਾਂ ਨੂੰ ਮੈਂ ਸਿੱਧਾ ਰਾਹ ਵੀ ਖਾ ਲੈਣਾ ਤੇ ਮੇਰੇ ਜ਼ਿਹਨ 'ਚ ਇੱਕ ਆਈਡੀਆ ਆਇਆ ਖੜਤਾ ਆ ਜਾ ਮੈਂ ਤੈਨੂੰ ਸਮਝਾਣਾ ਚੱਲ ਓ ਸੁਗਰੀਆ ਆਪਣੇ ਸਾਰੇ ਪਿੰਡ ਵਾਲੇ ਜਿਹੜੇ ਬੰਦੇ ਹਨ ਨਾ ਉਹ ਸਾਰਿਆਂ ਦੇ ਕਾਰਡ ਹੋ ਗਏ ਗਲਤ ਮੈਂ ਸਾਰੇ ਬੰਦਿਆਂ ਨੂੰ ਨਾਲ ਲੈ ਕੇ ਉਹਨਾਂ ਦੇ ਕਾਰਡ ਲੈ ਕੇ ਅਸੀਂ ਜਾਂਦੇ ਪਏ ਸਾਹੀਵਾਲ ਦਫ਼ਤਰ ਚ ਤੇ ਸ਼ਾਮ ਨੂੰ ਅਸੀਂ ਆਜ ਸਾਂ ਸਾਰੇ ਜਾਂਦੇ ਪਏ ਸਾਰੇ ਜਾਂਦੇ ਪਏ ਜਿਤਨੇ ਵੀ ਬੰਦੇ ਬੰਦੇ ਹਨ ਅੱਛਾ ਚਲ ਠੀਕ ਹੈ ਸ਼ਾਮੀ ਜਲਦੀ ਵਾਪਸ ਆ ਜਾਂ ਵੀ ਟੁੱਕਰ ਪਕਾਣਾ ਹੈਗਾ ਉਹ ਟੁੱਕਰ ਵੀ ਪਕਾ ਲਈ ਸਾਂ ਪਰ ਇਹ ਕਾਰਡਾਂ ਵਾਲਾ ਕੰਮ ਬੜਾ ਜ਼ਰੂਰੀ ਹੈ ਠੀਕ ਜਾ ਲੇਟ ਨਾ ਕਰ ਹਾਂਜੀ ਚਲ ਨੇ ਸੁਗਰੀ ਰਮਜ਼ੀ ਗਿਆ ਤੇ ਤੂੰ ਜਾ ਦੇ ਸੇਰੀਆਂ ਕੋ ਜੱਟ ਜਾ ਕੇ ਬੈ ਮੈਂ ਫੱਲਾ ਉਹ ਬੀਬੀ ਘਬਰਾ ਨਾ ਮੈਂ ਡਾਕਟਰੀ ਦਾ ਕੋਰਸ ਕੀਤਾ ਹੈ ਅੱਲਾ ਬਖਸ਼ਦੇ ਨੂੰ ਕੁਛ ਨਹੀਂ ਹੁੰਦਾ ਵੇ ਭਾਈ ਤੂੰ ਜਾ ਕੇ ਕੋਈ ਮੱਝਾਂ ਗਾਵਾਂ ਦਾ ਹੱਲ ਕਰ ਤੂੰ ਡਾਕਟਰੀ ਦਾ ਕੋਰਸ ਕੀਤਾ ਹੈ ਮੈਂ ਜਦੋਂ ਕਹਿੰਨੀ ਜੇ ਪਈਆਂ ਤੇ ਮੈਂ ਟ੍ਰਿਪ ਨਹੀਂ ਲਵਾਣੀ ਤੈਨੂੰ ਜ਼ਿੰਦਗੀ ਦੀ ਲੋੜ ਕੋਈ ਨਹੀਂ ਜੇ ਤੂੰ ਟ੍ਰਿਪ ਨਾ ਲਵਾਈ ਤੇ ਤੂੰ ਮਰ ਜਾਏਂਗੀ ਤੂੰ ਮੇਰਾ ਬੰਦਾ ਨਹੀਂ ਹੈਗਾ ਜਿਹੜਾ ਤੂੰ ਮੇਰੇ ਤੇ ਪ੍ਰੈਸ਼ਰ ਪਾਈ ਜਾ ਰਿਹਾ ਹੈਗਾ ਮੈਂ ਤੈਨੂੰ ਆਖ ਦਿੱਤਾ ਨਾ ਕਿ ਮੈਂ ਬੋਤਲ ਨਹੀਂ ਲਵਾਣੀ ਤੇ ਬਸ ਨਹੀਂ ਲਵਾਣੀਗੀ ਉਹ ਜੱਟੀ ਬੋਤਲ ਲਵਾ ਲੈ ਜੇ ਤੂੰ ਨਾ ਲਵਾਈ ਤੇ ਨਾ ਤੂੰ ਠੀਕ ਹੋਣਾ ਮੈਂ 6 ਮਹੀਨੇ ਐਵੇਂ ਰੋਟੀਆਂ ਪਕਾਉਂਦਾ ਰਸ ਮੈਂ ਤੇ ਇਹ ਕਹਿੰਨੀ ਕਿ ਤੁਸੀਂ ਆਪਣਾ ਹੀ ਲਵਾ ਲਓ ਤੁਹਾਨੂੰ ਪਾਣੀ ਦੀ ਕਮੀ ਹੋਈ ਹੋਈ ਹੈ ਉਹ ਕੁੱਕੀ ਬਾਈ ਜਿੰਨਾ ਬੋਲਦੀ ਪਈ ਨਾ ਮੈਨੂੰ ਲੱਗਦਾ ਇਹਨੂੰ ਕੁਛ ਵੀ ਕੋਈ ਨਹੀਂ ਇਹਦਾ ਦਿਮਾਗ ਦਾ ਇਲਾਜ ਹੋਣ ਵਾਲਾ ਤੇ ਭਾਈ ਮੇਰੇ ਦਿਮਾਗ ਦਾ ਇਲਾਜ ਨਹੀਂ ਹੋਣ ਵਾਲਾ ਆਪਣੀ ਜਾ ਕੇ ਅਕਲ ਦਾ ਇਲਾਜ ਕਰਵਾ ਤੇ ਦਫਾ ਹੋ ਜਾ ਪਰਾਂ ਤੋਂ ਲੱਗਦਾ ਤੂੰ ਇਸ ਤਰ੍ਹਾਂ ਨਹੀਂ ਮੰਨੇਗੀ ਸ਼ਾਬਾ ਮੈਂ ਕਹਿ ਦੇਣਾ ਟਿਕਮਣ ਬਾਹਰ ਕੋ ਜਾ ਕੁੱਕੀ ਸਾਹਿਬ ਆਇਆ ਜੀ ਹਾਂਜੀ ਹਾਂਜੀ ਓਕੇ ਯਾਂ ਅੰਦਰ ਚੀਕਾ ਫੁਆਈ ਖੜਤਾ ਹੈ ਓਏ ਓ ਮੇਰੀ ਬੀਵੀ ਬਿਮਾਰ ਹੈ ਤੇ ਡਾਕਟਰ ਲਿਆਈ ਖੋਤਾ ਡ੍ਰਿਪ ਲੱਗ ਰਹੀ ਹੈ ਉਹਨੂੰ ਡ੍ਰਿਪ ਨਾ ਲਵਾ ਬੜਾ ਜ਼ਰੂਰੀ ਕੰਮ ਹੈ ਮੈਨੂੰ ਤੇਰੇ ਨਾਲ ਆ ਜਾ ਚੱਲੀਏ ਖੜੋ ਮੈਂ ਫਿਰ ਘਰੇ ਦੱਸੀ ਆਵਾਂ ਜਲਦੀ ਦੱਸ ਜਲਦੀ ਦੱਸ ਐਕਸਾ ਬਾ ਬੋਤਲ ਦਿਓ ਆ ਰੱਖ ਲਿਓ ਇੱਥੇ ਤੂੰ ਸੌਂ ਜਾ ਤੈਨੂੰ ਮੈਂ ਫਿਰ ਸੱਦ ਲੈ ਸਾਂ ਇੱਕ ਵਾਰ ਤੁਸੀਂ ਜਾਓ ਤੁਸੀਂ ਮੇਰਾ ਟਾਈਮ ਹੀ ਜ਼ਾਇਆ ਕੀਤਾ ਮੈਂ ਤਾਂ ਹਸਪੀਟਲ ਜਾਣਾ ਸੀ ਚਲੋ ਮਾਰ ਰੱਖਿਆ ਮਿਲ ਜਾਣੀ ਚਲੋ ਆਰਾਮ ਕਰ ਮੈਂ ਆ ਜਾਣਾ ਮੈਨੂੰ ਕੰਮ ਹੈ ਥੋੜਾ ਜਿਹਾ ਮੈਂ ਸੁਗਰੀ ਤੈਨੂੰ ਕੀ ਦੱਸਾਂ ਮੇਰਾ ਬੰਦਾ ਤਾਂ ਮੈਨੂੰ ਹੁਣੇ ਬੋਤਲ ਲਵਾਉਣ ਲੱਗਾ ਸੀ
ਮੈਂ ਤੇ ਬੜੀ ਮੁਸ਼ਕਲ ਨਾਲ ਆਪਣੀ ਜਾਨ ਛੁਡਵਾਈ ਹੈ ਤੇ ਫੇਰ ਤੇ ਕਾ ਕੇ ਕਿੰਨੀ ਮੋਟੀ ਹੋਈ ਪਈ ਹੈ ਮੈਨੂੰ ਤਾਂ ਸੂਟ ਵੀ ਫਸ ਕੇ ਆਉਣ ਲੱਗ ਪਿਆ ਮੇਰੀ ਸੁਣੋ ਤੁਸੀਂ ਆਪਣੀ ਛੱਡੋ ਖਾਦਾ ਪੀਤਾ ਤੇ ਮੈਂ ਵੀ ਬੜਾ ਖੋਜੇ ਹੁਣ ਉਹ ਕਹਿੰਦੇ ਸਾਰੇ ਮੀਟਿੰਗ ਤੇ ਉਹਨਾਂ ਨੇ ਆਣਾ ਸ਼ਾਮ ਨੂੰ ਆਪਾਂ ਫਾਇਦਾ ਚਾਹੀਏ ਲੁਕਣ ਛੁਪੀ ਖੇਡੀਏ ਹਾਂ ਨਾ ਸਹੀ ਹੈ ਖਾਦਾ ਪੀਤਾ ਹੋ ਜਾਏਗਾ ਆ ਜਾ ਜੀ ਸ਼ੁਰੂ ਕਰੋ ਮੈਂ ਕਿ ਆਤੀ ਹਾਂ ਬੱਚਾ ਮੈਂ ਕਹੀ ਸਤਾ ਪੁੱਗ ਲਿਆ ਹੁਣ ਇਹਨਾਂ ਨੇ ਲੁਕਣਾ ਹੁਣ ਜਿਹੜੀ ਜਿਹੜੀ ਜਿੱਥੇ ਜਿੱਥੇ ਲੁਕੇ ਉਹਨੂੰ ਉੱਥੇ ਉੱਥੇ ਅੜ ਪੁੱਛ ਲਓ ਆਹ ਮੇਰੀ ਤਾਂ ਸਵਾਣੀ ਨਹੀਂ ਬੱਜੀ ਜਾਂਦੀ ਮੈਂ ਜਾਣਾ ਮਗਰੇ ਰਮਜ਼ੀਆ ਅੱਜ ਮੈਂ ਆਪਦੀ ਸਵਾਣੀ ਨੂੰ ਬੜਾ ਫੇਮਣਾ ਹੈ ਸਾਫ ਕਰਨਾ ਜੀ ਮੇਰੇ ਤੋਂ ਗਲਤੀ ਹੋ ਗਈ ਮੈਨੂੰ ਮਾਫ ਕਰ ਦਿਓ ਮੈਨੂੰ ਘਰ ਲੈ ਜਾ ਕੇ ਮਾਰਨਾ ਨਾ ਪਰ ਮੈਂ ਤਾਂ ਤੈਨੂੰ ਲੱਭ ਲੈਣਾ ਨਾ ਤੂੰ ਰਮਜੀ ਸਾਈ ਵਾਲੀ ਕੀ ਆਈ ਹੈ ਨਹੀਂ ਸਾਈ ਵਾਲ ਕੋਈ ਨਹੀਂ ਜਾਂ ਮੈਨੂੰ ਇਹ ਪੈਰਾ ਦੱਸ ਤੇਰੀ ਲੱਤ ਤਾਂ ਸੁੱਤੀ ਪਈ ਹੈ ਇਹ ਹੁਣ ਜਾਗੀ ਕਿਵੇਂ ਹਲਨ ਹਾਲੇ ਵੀ ਪੀੜ ਕਰਦੀ ਪਈ ਹੈ ਹਾਲੇ ਪੀੜ ਕਰਦੀ ਪਈ ਹੈ ਮੈਂ ਤਾਂ ਤੈਨੂੰ ਵੱਜੀ ਜਾਂਦੀ ਨੂੰ ਵੇਖਿਆ ਉਹ ਮੈਂ ਆਖਿਆ ਕੀ ਸ਼ੰਦ ਮੈਂ ਖੇਡ ਸੱਚ ਛੋਰੀ ਨਾਲ ਤੇ ਲੱਤ ਠੀਕ ਹੋ ਜਾ ਸੀ ਨਹੀਂ ਲੱਤ ਤੇਰੀ ਇੰਜ ਨਹੀਂ ਠੀਕ ਹੋਣੀ ਲੱਤ ਤੇਰੀ ਮੈਂ ਠੀਕ ਤੇ ਨਾ ਮਾਰਾ ਹਾਂ ਲੱਤ ਸਹੀ ਹੁੰਦੀ ਕਿ ਨਹੀਂ ਹੁੰਦੀ ਮੈਨੂੰ ਇੱਕੇ ਸਾਹ ਚ ਦੱਸ ਦੇ ਤੁਹਾਨੂੰ ਸਾਰਿਆਂ ਨੂੰ ਬਿਮਾਰ ਹੋਣ ਦਾ ਮਸ਼ਵਰਾ ਕਰ ਦਿੱਤਾ ਮਸ਼ਵਰਾ ਅੰਮਾ ਸਾਬਰਾ ਨੇ ਦਿੱਤੇ ਹੈ ਕਿ ਅੱਛਾ ਤੇ ਅੰਮਾ ਸਾਬਰਾ ਤੁਹਾਨੂੰ ਇਹਨਾਂ ਮਸ਼ਵਰਿਆਂ ਤੇ ਲਾਉਣ ਵਾਲੀ ਹੈ ਚੱਲ ਅੰਮਾ ਸਾਬਰਾ ਨਾਲ ਕਰ ਲੈਂਦੇ ਹਾਂ ਗੱਲ ਰੁਕ ਬ੍ਰੇਕ ਤੇ ਪੈਰ ਰੱਖ ਕਿਵੇਂ ਚੌਥਾ ਗੇਰ ਹੀ ਲਾਈ ਜਾਂਦੀ ਹੈ ਮੇਰੀ ਨਾ ਤਬੀਅਤ ਠੀਕ ਕੋਈ ਨਹੀਂ ਮੈਂ ਭੱਜ ਕੇ ਵੰਦੀ ਪਈ ਬਈ ਮੈਂ ਹੁਣ ਠੀਕ ਆ ਕਿ ਨਹੀਂ ਅੱਛਾ ਤੇਰੀ ਤਬੀਅਤ ਠੀਕ ਕੋਈ ਨਹੀਂ ਆਈ ਉਹ ਤੁਹਾਡੀ ਤਬੀਅਤ ਠੀਕ ਹੈ ਤੁਹਾਡੀ ਨੀਅਤ ਖਰਾਬ ਹੈ ਉਹ ਬੋਕਰਾ ਤੋਂ ਮੇਰੇ ਕੋਲ ਦਿਵਾਈਆਂ ਚੁੱਲ੍ਹੇ ਦੀ ਸਵਾ ਤੋਂ ਮੇਰੇ ਕੋਲ ਸਟਾਈ ਹੋਏ ਆਟੇ ਤੋਂ ਮੇਰੇ ਕੋਲ ਗੁਨਾਏ ਲੱਕੜੀ ਤੋਂ ਮੇਰੇ ਕੋਲ ਟੁਕਾਈਆਂ ਪੱਠੇ ਮੈਂ ਕੁਤਰੇ ਗੋਇਆ ਮੈਂ ਸਟਿਆ ਥਾਪੀਆਂ ਮੈਂ ਥਪੀਆਂ ਉਹ ਤੈਨੂੰ ਮੈਂ ਕਿਹ ਵਾਸਤੇ ਲਿਓ ਆ ਮੈਨੂੰ ਤਾਂ ਤੂੰ ਚਬਲ ਸਮਝੀ ਰੱਖਿਆ ਸ਼ੋਕੀ ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ ਹੈ ਮੈਨੂੰ ਮਾਫ ਕਰ ਦੇ ਤੂੰ ਮੇਰੇ ਤੇ ਜ਼ੁਲਮ ਕਰਦਾ ਹੈ ਨਾ ਤੇ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਅੰਮਾ ਸਾਬਰਾ ਮੈਨੂੰ ਮਸ਼ਵਰਾ ਦਿੱਤਾ ਤੇ ਮੈਂ ਉਹਦੇ ਮਸ਼ਵਰੇ ਤੇ ਟੁਰ ਪਈ ਅੱਗੇ ਮੈਂ ਤੇਰੇ ਤੇ ਜ਼ੁਲਮ ਕੋਈ ਨਹੀਂ ਕੀਤਾ ਹੁਣ ਜਿਹੜਾ ਮੈਂ ਤੇਰੇ ਤੇ ਜ਼ੁਲਮ ਕਰਨਾ ਨਾ ਤੇਰੇ ਵੜ ਕੇ ਯਾਦ ਰੱਖ ਸੇ ਸ਼ੋਕੀ ਅੱਗੇ ਆ ਤੇ ਮੈਂ ਅੰਮਾ ਸਾਬਰਾ ਤੋਂ ਦੱਸ ਸ਼ੋਕੀ ਗੱਲ ਸੁਣ ਮਾਈ ਸਾਬਰਾ ਤੂੰ ਹੈ ਇਸ ਪਿੰਡ ਦੀ ਸਿਆਣੀ ਸਵਾਣੀ ਦਿਨਾ ਸਵਾਣੀ ਤੈਨੂੰ ਚਾਹੀਦਾ ਹਾ ਇਹਨਾਂ ਛੋਰੀ ਨੂੰ ਐਸਾ ਮਸ਼ਵਰਾ ਦੇਣਾ ਕਿ ਆ ਦੇ ਸਾਈਆਂ ਦੀ ਇਹ ਖਿਦਮਤ ਕਰਦੀਆਂ ਇੱਜ਼ਤ ਕਰਦੀਆਂ ਤੂੰ ਐਸਾ ਪੁੱਠਾ ਮਸ਼ਵਰਾ ਦਿੱਤਾ ਕੋਈ ਬੁਖਾਰ ਨਾਲ ਪਈ ਹੈ ਕੋਈ ਲੱਤ ਫੜ ਕੇ ਬੈਠੀ ਹੈ ਕੋਈ ਸਿਰ ਫੜ ਕੇ ਬੈਠੀ ਹੈ ਉਲਟਾ ਸਾਡੇ ਗੂਤੀਲ ਹੁੰਦੀਆਂ ਵਾਂਦੀਆਂ ਨੇ ਅਸੀਂ ਬਾਹਰ ਦੇ ਕੰਮ ਵੀ ਕਰਨੇ ਆ ਹਟ ਕੇ ਘਰ ਦੇ ਵੀ ਕੰਮ ਕਰਨੇ ਆ ਗੱਲ ਸੁਣ ਮੈਂ ਮੇਰੇ ਮੇਰਾ ਮੁਕਾਲਾ ਨਾ ਬਣਾ ਤਾਂ ਮੈਂ ਇਹਨਾਂ ਨੂੰ ਪੁੱਠਾ ਮਸ਼ਵਰਾ ਕੋਈ ਨਹੀਂ ਦਿੱਤਾ ਜੇ ਮੈਂ ਇਹਨਾਂ ਨੂੰ ਪੁੱਠਾ ਮਸ਼ਵਰਾ ਦਿੱਤਾ ਤਾਂ ਮੇਰੀ ਗੱਲ ਤਾਂ ਨਾ ਲੱਗਣਾ ਜਿਹੜੀਆਂ ਸਿਆਣੀਆਂ ਹਨ ਤਾਂ ਮਾਈ ਜੀ ਇਹ ਏਡੀਆਂ ਸਿਆਣੀਆਂ ਹੁੰਦੀਆਂ ਅਕਲ ਵਾਲੀਆਂ ਹੁੰਦੀਆਂ ਤਾਂ ਮੋਰੇ ਤੇਰੇ ਕੋਲ ਆ ਕੇ ਇੱਥੇ ਬਵਣਾ ਜੋ ਮੇਰੇ ਕੋਲ ਬਹਿ ਜਾਂਦੀਆਂ ਨਾ ਤੇ ਮੈਂ ਐਡੀ ਬੁਰੀ ਕੋਈ ਨਹੀਂ ਹੈਗੀ ਤੂੰ ਮੈਨੂੰ ਕਹਿੰਦੇ ਸਮਝੀ ਖੜਾ ਗੱਲ ਸੁਣ
ਮੀਆਂ ਰਮਜ਼ਾਨ ਤੂੰ ਵੀ ਪਰੇ ਦਾ ਬੰਦਾ ਪਰੇ ਦੇ ਵਿੱਚ ਬੈਠਾ ਗੱਲ ਕਰੀ ਹੱਕ ਦੀ ਨਿਆਂ ਦੀ ਐ ਮਾਈ ਸਾਬਰਾ ਹੁਣ ਤਾਂ ਭਾਵੇਂ ਪੈਰਾਂ ਤੇ ਪਾਣੀ ਨਹੀਂ ਨਾ ਆਵਣ ਦਿੰਦੀ ਮੈਂ ਇਹਦੇ ਪੈਰਾਂ ਤੇ ਪਾਣੀ ਚੜਾ ਕੇ ਖੜੋਤਾ ਐ ਸ਼ੁਕਰੀਆ ਬੋਲ ਤੂੰ ਆਖਦੀ ਪਈ ਮੈਨੂੰ ਮਾਈ ਸਾਬਰਾ ਮਸ਼ਵਰਾ ਦਿੱਤਾ ਹੁਣ ਬੋਲ ਮਾਈ ਸਾਬਰਾ ਦੇ ਮੂੰਹ ਉੱਤੇ ਮਾਈ ਸਾਬਰਾ ਤੈਨੂੰ ਜਦੋਂ ਗੱਲ ਕੀਤੀ ਹੈ ਕਿ ਮੇਰਾ ਸਾਈਂ ਮੇਰੇ ਤੇ ਜ਼ੁਲਮ ਕਰਦਾ ਤੇ ਤੂੰ ਮੈਨੂੰ ਇਹ ਗੱਲ ਕੀਤੀ ਆਈ ਹਾਂ ਕੀਤੀ ਆਈ ਲਾਇਆ ਮੀਆਂ ਰਮਜ਼ਾਨ ਤੇਰੀ ਅੱਖਾਂ ਦੇ ਸਾਹਮਣੇ ਮਾਈ ਸਾਬਰਾ ਇੱਕ ਦਾ ਇਕਰਾਰ ਜੁਰਮ ਕੀਤੀ ਖਲੋਤੀ ਆਈ ਜੀ ਆ ਜੀ ਆ ਉਹ ਦਸ ਖਾਂ ਨਾਦਰਾ ਤੈਨੂੰ ਮਾਈ ਸਾਬਰਾ ਪੁੱਠੇ ਮਸ਼ਵਰੇ ਦਿੱਤੇ ਨੇ ਕਿ ਨਹੀਂ ਘਰ ਵਾਲਿਆਂ ਤੂੰ ਕੰਮ ਕਰਾਵਾ ਹਾਂ ਪੁੱਤਨਾ ਐਵੇਂ ਗੱਲ ਜਿਹੜੀ ਮਾਈ ਸਾਬਰਾ ਨੇ ਮੈਨੂੰ ਗਲਤ ਮਸ਼ਵਰੇ ਦਿੱਤੇ ਆ ਗਏ ਬਸ ਘਰ ਵਾਲੇ ਕੋਲੋਂ ਕੰਮ ਕਰਵਾਇਆ ਕਰੀ ਤੇ ਆਪ ਜਿਹੜੀ ਨਾ ਮੰਜੀ ਤੇ ਬਹਿ ਜੀ ਕਰੀ ਬਹਾਨਾ ਬਣਾ ਕੇ ਆ ਜੱਟੀ ਤੂੰ ਵੀ ਦੱਸ ਹਾਂਜੀ ਮੈਨੂੰ ਵੀ ਅੰਮਾ ਸਾਬਰਾ ਨੇ ਇਹੋ ਮਸ਼ਵਰਾ ਦਿੱਤਾ ਕਿ ਆਪਣੇ ਘਰ ਵਾਲੇ ਕੋਲੋਂ ਕੰਮ ਕਰਾ ਤੇ ਆਪ ਰਮਾਨ ਨਾਲ ਮੰਜੇ ਤੇ ਬਹਿ ਜਾ ਹਾਂ ਬਾਈ ਤੂੰ ਵੀ ਬੋਲ ਉਪੱਠਾ ਮਸ਼ਵਰਾ ਲੈ ਆਈ ਕੋਈ ਨਹੀਂ ਬੋਲਨੀ ਹੈ ਕਿ ਤੇਰੀ ਰਾਗ ਚਾਵੇ ਹਾਂ ਅੰਮਾ ਸਾਬਰਾ ਮੈਨੂੰ ਮਸ਼ਵਰਾ ਦਿੱਤਾ ਵੀ ਆਪ ਬੈਡ ਰੈਸਟ ਕਰੀ ਤੇ ਆਦੇ ਸਾਈਂ ਕੋਲੋਂ ਸਾਰੇ ਕੰਮ ਕਰਾਵੀ ਹਾਂਜੀ ਕਿਉਂ ਮਾਈ ਸਾਬਰਾ ਹੁਣ ਦੱਸ ਸੋਰੀ ਤੇਰੇ ਮੂੰਹ ਦੇ ਉੱਤੇ ਭੁਗਤੀਆਂ ਖਲੋਤੀਆਂ ਨੇ ਆ ਦੱਸ ਅਸੀਂ ਤੇਰਾ ਕੀ ਜੁਰਮ ਕੀਤਾ ਹਾ ਇਹ ਸਾਡੇ ਤੋਂ ਕਿਹਾ ਤੂੰ ਲਾਣਾ ਹਾ ਸਾਡੇ ਤੇ ਜ਼ੁਲਮ ਕਰਾਇਆ ਉਹ ਸਾਡੇ ਕੋਲ ਘਰ ਦੇ ਕੰਮ ਕਰਵਾਇਆ ਨਹੀਂ ਆ ਸਵਾਣੀਆਂ ਸਾਡੇ ਸਿਰ ਤੇ ਬਾਹਰ ਚੜੀਆਂ ਨੇ ਉਹ ਮਾਈ ਸਾਬਰਾ ਸੀ ਤੈਨੂੰ ਮਾਂ ਮਾਂ ਕਰੇਨੇ ਤੇ ਤੂੰ ਸਾਡੇ ਜੋੜਾ ਚ ਬੰਦੀ ਪਈ ਹੈ ਉਹ ਕਿਉਂ ਪੁੱਠੇ ਮਸ਼ਵਰੇ ਦਿੱਤੇ ਨਹੀਂ ਕੋਈ ਤਾਂ ਸੋਚ ਜਾਵਿਆ ਕੋਈ ਸਾਡੇ ਬਾਰੇ ਤੁਸੀਂ ਹੁਣ ਸਾਰੇ ਕਰ ਲਈ ਇਹ ਗੱਲ ਤੁਸੀਂ ਹੁਣ ਮੇਰੇ ਕੋਲ ਸੁਣ ਲਵੋ ਤੁਸੀਂ ਇਹ ਦੱਸੋ ਵੀ ਘਰ ਦਾ ਕੰਮ ਔਖਾ ਹੁੰਦਾ ਕਿ ਸੌਖਾ ਹੁੰਦਾ ਲੋ ਕਰ ਲੋ ਗੱਲ ਉਹ ਕੱਪੜੇ ਧੋ ਕੇ ਮੇਰੇ ਹੱਥ ਸਿਲੀ ਜੇ ਖੋਤੇ ਡੋਡੇ ਮੈਂ ਭਾਂਡੇ ਧੋਂਦਾ ਰਿਹਾ ਤੇ ਸਾਬਣ ਮੇਰੇ ਹੱਥਾਂ ਉੱਤੇ ਚੁਣਦਾ ਰਿਹਾ ਤੇ ਮੇਰੀ ਤਾਂ ਨੱਕ ਤੇ ਆਇਆ ਖੜੋਤਾ ਮੈਂ ਮੇਰੀ ਸਵਾਣੀ ਮੇਰੇ ਕੋਲ ਇਤਨਾ ਕੰਮ ਕਰਵਾਇਆ ਮੇਰੀ ਅਗਲੀ ਪਿਛਲੀ ਕੋਤ ਛੰਡੀ ਗਈ ਲਟਰੀਨਾ ਸਾਫ ਕਰਵਾਈਆਂ ਸੁ ਮੇਰੇ ਕੋਲ ਮੈਂ ਤਾਂ ਹੁਣ ਮਜਬੂਰ ਹੋਇਆ ਬੈਠਾ ਮੈਂ ਕੰਮ ਕਿਵੇਂ ਕੀਤਾ ਮੈਂ ਤਾਂ ਆਟਾ ਗੁੰਨ ਗੁੰਨ ਕੇ ਥੱਕ ਗਿਆ ਕਦੇ ਰੋਟੀ ਪਕਾ ਕਦੇ ਆਟਾ ਗੁੰਨ ਇਸੇ ਤਰ੍ਹਾਂ ਇੱਟਾ ਖਾਂਦੀ ਮੇਰੀ ਸੋਹਣੀ ਮਾਈ ਸਾਬਰਾ ਮੇਰਾ ਤਾਂ ਗੋਏ ਵਾਲੇ ਬੱਠਲ ਚਾਹ ਕੇ ਸਿਰ ਸੋਜ ਗਿਆ ਆਈ ਇਹ ਗੱਲ ਤਾਂ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਆ ਸੂ ਇਹ ਮਸ਼ੀਨਾਂ ਨਾਈਆਂ ਨੇ ਔਰਤਾਂ ਤੁਸੀਂ ਇਹਨਾਂ ਕੋਲ ਘਰ ਦਾ ਕੰਮ ਹੀ ਕਰਵਾਉਂਦੇ ਨੇ ਤੁਸੀਂ ਇਹਨਾਂ ਨੂੰ ਕੁੱਟਦੇ ਵੀ ਨੇ ਤੁਸੀਂ ਇਹਨਾਂ ਤੇ ਜ਼ੁਲਮ ਕਰਦੇ ਨੇ ਮਾਈ ਸਾਬਰਾ ਇਹ ਗੱਲ ਤਾਂ ਤੇਰੀ ਹੱਥੀ ਹੈ ਬਹੁਤ ਅੱਛੀ ਆਲਾ ਗੱਲ ਕੀਤੀ ਹੈ ਪਰ ਤੇਰਾ ਇਹ ਸਮਝਾਉਣ ਦਾ ਤਰੀਕਾ ਗਲਤ ਹੈ ਮੇਰਾ ਪੁੱਤਰ ਮੈਂ ਅਨਪੜ੍ਹ ਸਮਾਣੀ ਆ ਜਿਵੇਂ ਮੇਰਾ ਜ਼ਿਹਨ ਚਾਇਆ ਮੈਂ ਉਵੇਂ ਉਹਨਾਂ ਨੂੰ ਸਮਝਾ ਦੇ ਉਹ ਮਾਈ ਸਾਬਰਾ ਅਗਰ ਤੈਨੂੰ ਮੈਂ ਦਾਤ ਛੱਡਾ ਨਾ ਮਰਦਾਂ ਦੇ ਕਿਤਨੀ ਇੱਕ ਜ਼ਿੰਮੇਵਾਰੀ ਆਉਂਦੀ ਹੈ ਤੇ ਤੂੰ ਸਿਰ ਫਾਤ ਕੇ ਬਾਹਰ ਆਸ ਹੈ ਮਾਈ ਜੋ ਤੂੰ ਸਮਝਾਵਣਾ ਚਾਹੁੰਦੀ ਹੈ ਉਹ ਹੁਣ ਸਾਡੀ ਸਮਝ ਵਿੱਚ ਗਿਆ ਆ ਜੇ ਇਸ ਤੋਂ ਅਗਾਂ ਤੂੰ ਹੋਰ ਕੁਝ ਸਮਝਾਵਣ ਦੀ ਕੋਸ਼ਿਸ਼ ਕੀਤੀ ਨਾ ਉਹ ਐਸੀ ਗਿੱਟੀਆਂ ਗੋਡਿਆਂ ਤੂੰ ਰਹਿ ਜਿਸਾ ਹਾਏ ਹਾਂ ऐसी मजीद फनी वीडियोस देखने के लिए हमारे चैनल रचनावी टीवी को सब्सक्राइब करें।